ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਆਯੁਰਵੈਦਿਕ ਅਤੇ ਦੇਸੀ ਕਾੜਾ, ਜਿਸ ਨੂੰ ਪੀਣ ਨਾਲ ਤੁਹਾਡੀ ਸਰਦੀ, ਖਾਂਸੀ, ਜ਼ੁਕਾਮ ਅਤੇ ਬਲਗਮ ਦੀ ਸਮੱਸਿਆ ਦੂਰ ਹੋਵੇਗੀ। ਅਗਰ 5 ਦਿਨ ਤੱਕ ਤੁਸੀਂ ਲਗਾਤਾਰ ਇਸ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੀਆਂ ਸਾਰੀਆਂ ਜਿਹੜੀਆਂ ਸਰਦੀ ਨਾਲ ਸੰਬੰਧਿਤ ਸਮੱਸਿਆਵਾਂ ਨੇ ਉਹ ਦੂਰ ਹੋਣਗੀਆਂ। ਤੇ ਚਲੋ ਆਜੋ ਦੇਖਦੇ ਹਾਂ ਕਿ ਇਸ ਕਾੜੇ ਨੂੰ ਕਿਸ ਤਰੀਕੇ ਨਾਲ ਬਣਾਉਣਾ ਹੈ। ਸਭ ਤੋਂ ਪਹਿਲਾਂ ਜੀ ਅਸੀਂ ਇਸ ਲਈ ਲਏ ਹਨ ਤੇਜ ਪੱਤੇ। ਇਹ ਤੇਜ ਪੱਤੇ ਆਸਾਨੀ ਦੇ ਨਾਲ ਸਾਨੂੰ ਜਿਹੜੇ ਆ ਸਾਡੀ ਰਸੋਈ ਦੇ ਵਿੱਚ ਮਿਲ ਜਾਂਦੇ ਹਨ। ਮਸਾਲਿਆਂ ਦੇ ਵਿੱਚ, ਚਾਵਲ, ਸਬਜ਼ੀਆਂ ਦੇ ਵਿੱਚ ਆਮ ਹੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਸੋ ਅਸੀਂ ਇਹ 8 ਤੋਂ 10 ਪੱਤੇ ਲੈ ਲਵਾਂਗੇ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਅਸੀਂ ਪਾਣੀ ਪਾ ਕੇ ਚੰਗੀ ਤਰ੍ਹਾਂ ਧੋ ਲਵਾਂਗੇ। ਧੋਣ ਦਾ ਕਾਰਨ ਇਹ ਹੈ ਕਿ ਇਹਨਾਂ ਦੇ ਉੱਤੇ ਜਿਹੜੀ ਧੂਲ ਮਿੱਟੀ ਹੈ, ਕਿਉਂਕਿ ਉਹੀ ਅਸੀਂ ਕਾੜਾ ਫਿਰ ਪੀਣਾ ਹੈ ਤੇ ਧੂਲ ਮਿੱਟੀ ਸਾਡੇ ਅੰਦਰ ਨਾ ਜਾਵੇ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਅਸੀਂ ਧੋ ਲਵਾਂਗੇ। ਧੋਣ ਤੋਂ ਬਾਅਦ ਜਿਹੜਾ ਹੈ ਚੰਗੀ ਤਰ੍ਹਾਂ ਇਹਨਾਂ ਨੂੰ ਮਲ ਕੇ ਧੋ ਲਵਾਂਗੇ ਤੇ ਅਸੀਂ ਇਹਨਾਂ ਨੂੰ ਜਿਹੜਾ ਆ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਬਹੁਤ ਹੀ ਜ਼ਬਰਦਸਤ ਇਹ ਕਾੜਾ ਹੈ ਜੀ, ਸਰਦੀਆਂ ਦੇ ਵਿੱਚ ਬਿਲਕੁਲ ਰਾਮਬਾਣ ਹੈ ਤੇ ਬਹੁਤ ਜ਼ਿਆਦਾ ਤੁਹਾਨੂੰ ਸਰਦੀ, ਖਾਂਸੀ, ਜ਼ੁਕਾਮ, ਬਲਗਮ ਦੇ ਵਿੱਚ ਜਿਹੜਾ ਆ ਆਰਾਮ ਦੇਵੇਗਾ। ਤੇ ਲੋ ਜੀ, ਪੱਤੇ ਹੁਣ ਜਿਹੜੇ ਨੇ ਉਹ ਆਪਾਂ ਧੋ ਕੇ ਜਿਹੜੇ ਨੇ ਤੇਜ ਪੱਤੇ ਕੱਢ ਲਏ ਨੇ ਪਲੇਟ ਦੇ ਵਿੱਚ। ਤੇ ਹੁਣ ਅਸੀਂ ਇੱਕ ਬਰਤਨ ਲੈ ਲਵਾਂਗੇ ਤੇ ਬਰਤਨ ਦੇ ਵਿੱਚ ਅਸੀਂ ਪਾਣੀ ਪਾਇਆ ਹੈ 2 ਗਿਲਾਸ। 2 ਗਿਲਾਸ ਪਾਣੀ ਜਦੋਂ ਚੰਗੀ ਤਰ੍ਹਾਂ ਉਬਲਣਾ ਸ਼ੁਰੂ ਹੋ ਜਾਏਗਾ ਤੇ ਇਸ ਦੇ ਵਿੱਚ ਅਸੀਂ 25 ਤੋਂ 30 ਗ੍ਰਾਮ ਜਿਹੜਾ ਅਦਰਕ ਹੈਗਾ ਆ, ਜਾਂ ਇੱਕ ਅਦਰਕ ਦੀ ਜਿਹੜੀ ਵੱਡੀ ਗੱਠੀ ਹੈ ਉਹ ਪਾ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਉਬਾਲ ਆ ਲੈਣ ਦੇਵਾਂਗੇ। ਤੁਸੀਂ ਦੇਖ ਸਕਦੇ ਆ ਉਬਾਲ ਆਣਾ ਸ਼ੁਰੂ ਹੋ ਗਿਆ ਤੇ ਅਦਰਕ ਜਿਹੜਾ ਆ ਉਹ ਬਿਲਕੁਲ ਇਹਦੇ ਵਿੱਚ ਉਬਲਣਾ ਸ਼ੁਰੂ ਹੋ ਗਿਆ ਹੈ। ਸੋ ਹੁਣ ਅਸੀਂ ਜਿਹੜਾ ਆ ਗੈਸ ਸਿਮ ਕਰ ਲਵਾਂਗੇ ਤੇ ਹੁਣ ਜਿਹੜੇ ਅਸੀਂ ਉਹ ਤੇਜ ਪੱਤੇ ਧੋ ਕੇ ਰੱਖੇ ਸਨ ਉਹਨਾਂ ਨੂੰ ਅਸੀਂ ਇਸ ਦੇ ਵਿੱਚ ਪਾ ਲਵਾਂਗੇ। ਅਗਰ ਪੱਤੇ ਜ਼ਿਆਦਾ ਵੱਡੇ ਹਨ ਤੇ ਤੁਸੀਂ ਉਹਨਾਂ ਨੂੰ ਤੋੜ ਕੇ ਪਾ ਸਕਦੇ ਹੋ। ਇਸ ਦਾ ਅਸੀਂ ਬਿਲਕੁਲ ਜਿਹੜਾ ਹੈ ਅਰਕ ਜਿਹੜਾ ਹੈ ਤਿਆਰ ਕਰਾਂਗੇ ਸਾਰਾ ਸਮਾਨ ਪਾ ਕੇ। ਅੱਗੇ ਇਸ ਵਿੱਚ ਕਿਹੜੀਆਂ ਚੀਜ਼ਾਂ ਪਾਣੀਆਂ ਹਨ ਉਹ ਵੀ ਤੁਹਾਨੂੰ ਮੈਂ ਦੱਸਦੀ ਹਾਂ ਤੇ ਪਹਿਲਾਂ ਇਸ ਨੂੰ ਜਿਹੜਾ ਹੈ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਅੱਗੇ ਤੋਂ ਵੀ ਅਸੀਂ ਇਸ ਤਰ੍ਹਾਂ ਦੀਆਂ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਸੋ ਮੈਨੂੰ 2 ਮਿੰਟ ਹੋ ਗਏ ਤਕਰੀਬਨ ਇਸ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਤੇ ਜਿਹੜਾ ਆ ਤੇਜ ਪੱਤੇ ਜਿਹੜੇ ਹੈਗੇ ਆ ਪਾਣੀ ਦੇ ਵਿੱਚ ਰਿੱਝ ਰਹੇ ਨੇ। ਤੇ ਹੁਣ ਮੈਂ ਇਹਦੇ ਵਿੱਚ ਪਾ ਦੇਵਾਂਗੀ ਇੱਕ ਦਾਲਚੀਨੀ ਦਾ ਟੁਕੜਾ। ਇਹ ਵੀ ਆਮ ਹੀ ਮਸਾਲਿਆਂ ਦੇ ਵਿੱਚ ਸਾਨੂੰ ਮਿਲ ਜਾਂਦੀ ਹੈ ਤੇ ਇਹ ਵੀ ਇੱਕ ਬਹੁਤ ਵਧੀਆ ਚੀਜ਼ ਹੈ, ਤੁਹਾਡੀ ਭੁੱਖ ਨੂੰ ਵਧਾਉਂਦੀ ਹੈ, ਐਂਟੀਬਾਇਓਟਿਕ ਹੈ, ਸਰਦੀ ਜ਼ੁਕਾਮ ਤੋਂ ਬਚਾਉਂਦੀ ਹੈ। ਹੁਣ ਅਸੀਂ ਇਸ ਦੇ ਵਿੱਚ 4 ਜਿਹੜੇ ਆ ਲੌਂਗ ਪਾ ਦੇਵਾਂਗੇ। ਲੌਂਗ ਜਿਹੜੇ ਨੇ ਉਹ ਵੀ ਇੱਕ ਐਂਟੀਬਾਇਓਟਿਕ ਦਾ ਕੰਮ ਕਰਦੇ ਨੇ ਤੇ ਇਹ ਵੀ ਇੱਕ ਬਹੁਤ ਵਧੀਆ ਔਸ਼ਧੀ ਦੇ ਵਿੱਚ ਗਿਣੇ ਜਾਂਦੇ ਨੇ। ਤੇ ਹੁਣ ਅਸੀਂ ਜਿਹੜਾ ਹੈ ਪਾਣੀ ਨੂੰ ਚੰਗੀ ਤਰ੍ਹਾਂ ਵਿੱਚ ਤੇਜ ਪੱਤਿਆਂ ਦੇ ਹਿਲਾਉਂਦੇ ਜਾਵਾਂਗੇ ਤੇ ਇਸ ਪਾਣੀ ਨੂੰ ਅਸੀਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਅੱਧਾ ਨਹੀਂ ਰਹਿ ਜਾਂਦਾ। ਜੇ ਅਸੀਂ 2 ਗਿਲਾਸ ਪਾਣੀ ਪਾਇਆ ਹੈ ਤੇ ਤਕਰੀਬਨ 1 ਗਿਲਾਸ ਜਦੋਂ ਇਹ ਪਾਣੀ ਬਚੇਗਾ ਤੇ ਉਦੋਂ ਫਿਰ ਅਸੀਂ ਜਿਹੜਾ ਗੈਸ ਦਾ ਫਲੇਮ ਹੈ ਉਹ ਬੰਦ ਕਰ ਦੇਵਾਂਗੇ। ਸਰਦੀ, ਖਾਂਸੀ, ਜ਼ੁਕਾਮ, ਬਲਗਮ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਪ੍ਰੋਬਲਮ ਹੈ, ਕਈ ਵਾਰੀ ਦਵਾਈ ਖਾਣ ਦੇ ਨਾਲ ਸਾਨੂੰ ਆਰਾਮ ਨਹੀਂ ਮਿਲਦਾ ਤੇ ਤੁਸੀਂ ਇਸ ਨੁਸਖੇ ਦਾ ਜਿਹੜਾ ਇਸਤੇਮਾਲ ਆ ਉਹ ਜ਼ਰੂਰ ਕਰੋ। ਸੋ ਲੋ ਜੀ, ਹੁਣ ਪਾਣੀ 1 ਗਿਲਾਸ ਬਚਿਆ ਸੀ ਤੇ ਹੁਣ ਅਸੀਂ ਇਹਨੂੰ ਜਿਹੜਾ ਆ ਪੂਣੀ ਦੇ ਨਾਲ ਪੁਣ ਲਵਾਂਗੇ। ਲੋ ਜੀ, ਪਾਣੀ ਪੁਣ ਲਿਆ ਤੇ ਹੁਣ ਅਸੀਂ ਇਸ ਦੇ 5 ਚਮਚ ਲਵਾਂਗੇ। ਅਗਰ ਤੁਸੀਂ ਬੱਚੇ ਨੂੰ ਦੇ ਰਹੇ ਹੋ 5 ਤੋਂ 10 ਸਾਲ ਦੇ ਤੇ 2 ਚਮਚ ਦਾ ਇਸਤੇਮਾਲ ਕਰਨਾ ਹੈ ਤੇ ਅਗਰ ਇਸ ਤੋਂ ਉੱਪਰ ਲੈ ਰਹੇ ਹੋ ਤੇ ਫਿਰ ਤੁਸੀਂ 5 ਚਮਚ ਦਾ ਇਸਤੇਮਾਲ ਕਰਨਾ ਹੈ। ਹੁਣ ਅਸੀਂ ਇਸ ਦੇ ਵਿੱਚ ਗਰਮ ਪਾਣੀ ਪਾ ਦੇਵਾਂਗੇ ਤੇ ਜਦੋਂ ਇਹ ਪਾਣੀ ਥੋੜਾ ਜਿਹਾ ਠੰਡਾ ਹੋ ਜਾਏਗਾ ਤੇ ਫਿਰ ਅਸੀਂ ਇਸ ਦੇ ਵਿੱਚ ਜਿਹੜਾ ਆ ਉਹ ਨਿੰਬੂ ਪਾ ਲਵਾਂਗੇ 4 ਤੋਂ 5 ਬੂੰਦ ਦਾ। ਨਿੰਬੂ ਵੀ ਜਿਹੜਾ ਆ ਐਂਟੀਬਾਇਓਟਿਕ ਦਾ ਕੰਮ ਕਰਦਾ ਹੈ। ਤੇ ਹੁਣ ਅਸੀਂ ਇਸ ਦੇ ਵਿੱਚ ਪਾ ਦੇਵਾਂਗੇ ਦੇਸੀ ਸ਼ਹਿਦ। ਦੇਸੀ ਸ਼ਹਿਦ ਤੁਹਾਡੇ ਕੋਲ ਜੇ ਅਗਰ ਹੈਗਾ ਆ ਤੇ ਬਹੁਤ ਵਧੀਆ ਚੀਜ਼ ਹੈ ਤੇ ਅੱਧਾ ਚਮਚ ਇਸ ਦੇ ਵਿੱਚ ਅਸੀਂ ਦੇਸੀ ਸ਼ਹਿਦ ਦਾ ਪਾ ਦੇਵਾਂਗੇ। ਤੁਸੀਂ ਚਾਹੋ ਤੇ ਅਗਰ ਤੁਹਾਨੂੰ ਇਸ ਦਾ ਸਵਾਦ ਨਹੀਂ ਵਧੀਆ ਲੱਗਦਾ ਤੇ ਤੁਸੀਂ ਥੋੜਾ ਜਿਹਾ ਇਸ ਦੇ ਵਿੱਚ ਜਿਹੜਾ ਆ ਕਾਲਾ ਨਮਕ ਪਾ ਸਕਦੇ ਹੋ ਸਵਾਦ ਦੇ ਲਈ। ਸੋ ਇਸ ਨੂੰ ਚੰਗੀ ਤਰ੍ਹਾਂ ਅਸੀਂ ਜਿਹੜਾ ਆ ਮਿਕਸ ਕਰ ਲਵਾਂਗੇ। ਇਸ ਨੂੰ ਤੁਸੀਂ 2 ਟਾਈਮ ਲਓ, ਇੱਕ ਵਾਰੀ ਰਾਤ ਨੂੰ, ਇੱਕ ਵਾਰ ਦੁਪਹਿਰ ਨੂੰ, ਤੇ ਇਹ ਜ਼ਰੂਰ ਤੁਹਾਨੂੰ ਜਿਹੜਾ ਆ ਆਰਾਮ ਦੇਗਾ ਸਰਦੀ, ਖਾਂਸੀ, ਜ਼ੁਕਾਮ ਦੇ ਵਿੱਚ। ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਅੱਗੇ ਤੋਂ ਮਿਲਦੇ ਹਾਂ ਜੀ ਫਿਰ ਨਵੀਂ ਵੀਡੀਓ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।